ਸਤਿ ਸ਼੍ਰੀ ਅਕਾਲ ਜੀ ਕੀ ਹਾਲ ਹੈ ਹਾਂਜੀ ਸਰ ਕੀ ਕਰ ਰਹੇ ਜੀ ਤੁਹਾਡਾ ਵੀਜ਼ਾ ਅਪਲਾਈ ਸੀਗਾ ਕੈਨੇਡਾ ਦਾ ਜੀ ਜੀ ਸਰ ਠੀਕ ਹੈ ਕੀ ਸਟੇਟਸ ਹੈ ਤੁਹਾਡਾ ਇੱਥੇ ਆਸਟ੍ਰੇਲੀਆ ਚ ਹਾਂਜੀ ਆਪਾਂ ਬ੍ਰਿਜਿੰਗ ਏ ਤੇ ਆ ਬ੍ਰਿਜਿੰਗ ਏ ਤੇ ਠੀਕ ਹੈ ਤੇ ਪਹਿਲਾਂ ਵੀ ਕਦੀ ਅਪਲਾਈ ਕੀਤਾ ਤੁਸੀਂ ਕੈਨੇਡਾ ਦਾ ਜੀ ਨਹੀਂ ਕਦੇ ਠੀਕ ਹੈ ਪਹਿਲੀ ਵਾਰੀ ਅਪਲਾਈ ਕੀਤਾ ਸੀ ਉੱਥੇ ਕੋਈ ਰਹਿੰਦਾ ਤੁਹਾਡਾ ਰਿਲੇਟਿਵ ਹਾਂਜੀ ਨਹੀਂ ਰਿਲੇਟਿਵ ਕੋਈ ਰਹਿੰਦਾ ਠੀਕ ਹੈ ਜੀ ਮੈਂ ਜੀ ਤੁਹਾਡੀ ਕੋਈ ਟ੍ਰੈਵਲ ਹਿਸਟਰੀ ਸੀਗੀ ਤੋਂ ਪਹਿਲਾਂ ਪਰ ਟ੍ਰੈਵਲ ਪਿਛਲੇ 4-5 ਸਾਲ ਤੋਂ ਨਹੀਂ ਹੈਗੀ ਉਸ ਤੋਂ ਪਹਿਲਾਂ ਸੀ ਹਾਂਜੀ ਹਾਂਜੀ ਸੀਗੀ ਠੀਕ ਹੈ ਉਸ ਤੋਂ ਪਹਿਲਾਂ ਯੂਕੇ ਦੀ ਸੀ ਹਾਂ ਬਾਕੀ ਯੂਐਸਏ ਦਾ ਵੀਜ਼ਾ ਹੈਗਾ ਠੀਕ ਹੈ ਤੇ ਬ੍ਰਿਜਿੰਗ ਦੇ ਕਿੰਨੀ ਦੇਰ ਤੋਂ ਸੀਗੇ ਤੁਸੀਂ ਭਾਈ ਬ੍ਰਿਜਿੰਗ ਤੋਂ ਹੈ ਵੀ 1.5 ਸਾਲ ਤੋਂ 1.5 ਸਾਲ ਹੋ ਗਿਆ ਠੀਕ ਹੈ ਨਾਲ ਆਈ ਥਿੰਕ ਤੁਹਾਡੇ ਵਾਈਫ ਦਾ ਵੀ ਵੀਜ਼ਾ ਅਪਲਾਈ ਹੋਇਆ ਸੀ ਨਾ ਹਾਂਜੀ ਹਾਂਜੀ ਠੀਕ ਹੈ ਬਸ ਕੁਝ ਨਹੀਂ ਜੀ ਉਹਨਾਂ ਦੀ ਈਮੇਲ ਆਈ ਹੈ ਤੁਹਾਡੇ ਵੀਜ਼ੇ ਰਿਗਾਰਡਿੰਗ ਪਾਸਪੋਰਟ ਜਮ੍ਹਾਂ ਕਰਾਉਣ ਦੀ ਆਈ ਹੋਈ ਹੈ ਹਾਂਜੀ ਪਾਸਪੋਰਟ ਜਮ੍ਹਾਂ ਕਰਾਉਣ ਦੀ ਆਈ ਹੈ ਥੈਂਕ ਯੂ ਬਹੁਤ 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 ਮੁਬਾਰਕਾਂ ਜੀ ਤੁਹਾਨੂੰ ਵੀ ਤੁਹਾਡੇ ਵਾਈਫ ਨੂੰ ਵੀ ਤੁਹਾਨੂੰ ਨੇ ਭੇਜ ਦੇਣਾ ਕਿਵੇਂ ਰਿਹਾ ਤੁਹਾਡਾ ਐਕਸਪੀਰੀਅੰਸ ਹੋਮ ਗਲੋਬਲ ਨਾਲ ਜੀ ਨਹੀਂ ਨਹੀਂ ਵੈਰੀ ਨਾਈਸ ਫਾਰ ਇਟ ਠੀਕ ਹਾਂ ਹਾਂਜੀ ਅਮਾ ਠੀਕ ਜੀ ਮੁੰਡਾ ਜਿਹੜਾ ਦੇਖ ਰਿਹਾ ਸੀਗਾ ਹਾਂਜੀ ਕੀ ਨਾਮ ਦਾ ਹਾਂਜੀ ਹਾਂਜੀ ਜਿਹੜਾ ਆਪਣੇ ਠੀਕ ਸੀ ਕਿਉਂਕਿ ਉਹਨੇ ਅਪਡੇਟਸ ਵੈਰੀ ਕਰ ਰਿਹਾ ਸੀ ਸਹੀ ਜੀ ਹੈਪੀ ਸੀ ਅਮਾ ਸੋ ਦੈਟਸ ਵੈਰੀ ਗੁੱਡ ਜੀ ਉਹਨੇ ਸਾਨੂੰ ਪਾਸਪੋਰਟ ਰਿਕੁਐਸਟ ਭੇਜ ਦਿੰਨੇ ਤੇ ਆਪਾਂ ਜਮ੍ਹਾਂ ਕਰਾ ਲਈਏ ਜਲਦੀ ਜਲਦੀ ਸਟੈਂਪ ਠੀਕ